ਸਿੰਘ ਜੀ ਹੋ। ਧੰਨ ਗੁਰੂ ਨਾਨਕ ਸਾਹਿਬ ਜੀ ਦੇ 550 ਸਾਲਾਂ ਨੂੰ ਸਮਰਪਿਤ ਅੱਜ ਪਿੰਡ ਘਣੀਏਕੇ ਬਾਂਗਰ ਵਿਖੇ ਸਿੱਖੀ ਸੇਵਾ ਮਿਸ਼ਨ UK ਵੱਲੋਂ ਅੱਖਾਂ ਦਾ ਜਿਹੜਾ ਫਰੀ ਕੈਂਪ ਇੱਥੇ ਲਗਾਇਆ ਗਿਆ ਜੀ ਘਣੀਏਕੇ ਬਾਂਗਰ ਵਿਖੇ, ਜਿਸ ਵਿੱਚ ਮਰੀਜ਼ਾਂ ਦੇ ਅੱਖਾਂ ਦੇ ਫਰੀ ਚੈੱਕ ਤੋਂ ਬਾਅਦ ਐਨਕਾਂ ਦੀ ਵੰਡ ਕੀਤੀ ਜਾ ਰਹੀ ਹੈ ਔਰ ਉਪਰੰਤ ਇਹਨਾਂ ਵਿੱਚੋਂ ਜਿਹੜੇ ਮਰੀਜ਼ਾਂ ਦੇ ਓਪਰੇਸ਼ਨ ਕੀਤੇ ਜਾਣਗੇ ਜੀ। ਅਤੇ ਇਹ ਸਾਰਾ ਕੁਛ ਕਾਰਜ ਜਿਹੜਾ ਹੈਗਾ ਜੀ ਸਤਿਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ ਬਿਲਕੁਲ ਫਰੀ ਕੀਤੇ ਜਾ ਰਹੇ ਨੇ। ਸੋ ਇਹ ਜਿਹੜੇ ਕਾਰਜ ਨੇ ਜੀ ਡੇਰਾ ਬਾਬਾ ਨਾਨਕ ਦੀ ਨਗਰੀ ਵਿਖੇ ਪਿਛਲੇ 16 ਸਾਲਾਂ ਤੋਂ ਸਿੱਖੀ ਸੇਵਾ ਮਿਸ਼ਨ UK ਵੱਲੋਂ ਨਿਰੰਤਰ ਜਿਹੜੇ ਸੇਵਾਵਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਉਹਦੇ ਵਿੱਚ ਡੇਰਾ ਬਾਬਾ ਨਾਨਕ ਦੀ ਪਾਵਨ ਨਗਰੀ ਵਿਖੇ ਧੰਨ ਗੁਰੂ ਨਾਨਕ ਫਰੀ ਹੋਸਪਿਟਲ ਚੱਲ ਰਿਹਾ ਜੀ, ਜਿਹਦੇ ਵਿੱਚ ਹਰ ਹਫ਼ਤੇ ਮਰੀਜ਼ ਜਿਹੜੇ ਹੈਗੇ ਨੇ ਆਪਣੀਆਂ ਅੱਖਾਂ ਦਾ ਫਰੀ ਚੈੱਕ ਕਰਵਾ ਕੇ ਐਨਕਾਂ ਦਵਾਈਆਂ ਦੀ ਫਰੀ ਵੰਡ ਜਿਹੜੀ ਲੈ ਕਰਕੇ ਜੀ ਆਪਣਾ ਲਾਹਾ ਪ੍ਰਾਪਤ ਕਰ ਰਹੇ ਨੇ। ਦਾਸ ਰਾਜਵੀਰ ਸਿੰਘ ਕੁਲਾਰ ਇੰਗਲੈਂਡ ਤੋਂ। ਅਸੀਂ ਪਿਛਲੇ 16 ਸਾਲ ਤੋਂ ਸਿੱਖੀ ਸੇਵਾ ਮਿਸ਼ਨ UK ਵੱਲੋਂ ਇੱਥੇ ਜੋ ਵੀ ਸੇਵਾਵਾਂ ਕਰ ਰਹੇ ਹਾਂ ਡੇਰਾ ਬਾਬਾ ਨਾਨਕ ਵਿਖੇ, ਅੱਜ ਉਸੇ ਲੜੀ ਦੇ ਵਿੱਚ ਇਸ ਪਿੰਡ ਦੇ ਵਿੱਚ ਅੱਖਾਂ ਦਾ ਫਰੀ ਕੈਂਪ ਲਗਾਇਆ, ਜੋ ਕਿ ਚੈੱਕਅਪ ਤੋਂ ਬਾਅਦ ਉਹਨਾਂ ਨੂੰ ਫਰੀ ਐਨਕਾਂ ਅਤੇ ਉਸ ਤੋਂ ਬਾਅਦ ਜੋ ਵੀ ਮਰੀਜ਼ ਪਾਏਗਾ ਉਹਨਾਂ ਦਾ ਫਰੀ ਓਪਰੇਸ਼ਨ ਜੋ ਵੀ ਉਹਨਾਂ ਦੀ ਸਹਾਇਤਾ ਹੋਊਗੀ ਕੀਤੀ ਜਾਊਗੀ। ਇਸੇ ਤਰ੍ਹਾਂ ਪਿਛਲੇ 16 ਸਾਲਾਂ ਜੋ ਅਸੀਂ ਕਰਦੇ ਆ ਰਹੇ ਅਤੇ ਫਿਊਚਰ ਦੇ ਵਿੱਚ ਵੀ ਜੇ ਕੋਈ ਸਾਡਾ ਲੋੜਵੰਦ ਭਰਾ ਭੈਣ ਜੋ ਵੀ ਉਸਨੂੰ ਕਿਸੇ ਤਰ੍ਹਾਂ ਦੀ ਵੀ ਸੇਵਾਵਾਂ ਦੀ ਜ਼ਰੂਰਤ ਹੈ, ਚਾਹੇ ਉਹ ਪੜ੍ਹਾਈ ਹੈ ਜਾਂ ਸਿਹਤ ਬਾਰੇ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਹੈ, ਅਸੀਂ ਆਪਣੇ ਧਰਮ ਨੂੰ ਫਰੀ ਤੌਰ 'ਤੇ ਜਿੰਨੀ ਵੀ ਹੋ ਸਕੇ ਸੇਵਾ ਜ਼ਰੂਰ ਕਰਾਂਗੇ। ਅਤੇ ਵਾਹਿਗੁਰੂ ਗੁਰੂ ਨਾਨਕ ਸਾਹਿਬ ਚੜ੍ਹਦੀ ਕਲਾ ਰੱਖਣ। 550 ਜੋ ਕਿ ਆਪਣਾ ਗੁਰਦੁਆਰਾ ਹੈ ਉਸਦੇ ਸਮਰਪਣ ਅੱਗੇ ਵੀ ਇਸੇ ਤਰ੍ਹਾਂ ਗੁਰੂ ਮਹਾਰਾਜ